ਐਨਆਰਆਈ ਟੀਵੀ ਤੇ ਤੁਹਾਡਾ ਸਵਾਗਤ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹਰ ਖਬਰ ਤੱਕ ਪਹੁੰਚਣ ਲਈ ਬੈਲ ਆਈਕਨ ਦਬਾਉਣਾ ਬਿਲਕੁਲ ਨਾ ਭੁੱਲਿਓ। ਜੈਕੀ ਦਾਦਾ ਬਣ ਗਏ ਹਨ ਟ੍ਰੈਫਿਕ ਪੁਲਿਸ, ਨਹੀਂ ਯਕੀਨ ਤਾਂ ਦੇਖੋ ਇਹ ਵੀਡੀਓ। ਹਾਂਜੀ, ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੈਕੀ ਦਾਦਾ ਟ੍ਰੈਫਿਕ ਕਲੀਅਰ ਕਰਾਉਂਦੇ ਨਜ਼ਰ ਆ ਰਹੇ ਹਨ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਵੀ ਹੋ ਰਹੀ ਹੈ ਤੇ ਜਿਸ ਦੇ ਫੋਨ 'ਚ ਵੀ ਇਹ ਵੀਡੀਓ ਪਹੁੰਚ ਰਹੀ ਹੈ ਉਹ ਸੋਚ ਵਿੱਚ ਪੈ ਜਾ ਰਿਹਾ ਹੈ ਕਿ ਸ਼ਾਇਦ ਜੈਕੀ ਦਾਦਾ ਟ੍ਰੈਫਿਕ ਪੁਲਿਸ ਬਣ ਗਏ ਹਨ। ਪਰ ਅਸੀਂ ਤੁਹਾਨੂੰ ਦੱਸ ਦਈਏ ਕਿ ਜੈਕੀ ਦਾਦਾ ਟ੍ਰੈਫਿਕ ਪੁਲਿਸ ਨਹੀਂ ਬਣੇ ਹਨ, ਬਲਕਿ ਉਹ ਤਾਂ ਲਖਨਊ 'ਚ ਇੱਕ ਫਿਲਮ ਦੀ ਸ਼ੂਟਿੰਗ ਲਈ ਪਹੁੰਚੇ ਸਨ ਜਿੱਥੇ ਉਹਨਾਂ ਨੂੰ ਭਾਰੀ ਟ੍ਰੈਫਿਕ ਦਾ ਸਾਹਮਣਾ ਕਰਨਾ ਪਿਆ। ਵੱਧਦੀ ਟ੍ਰੈਫਿਕ ਨੂੰ ਦੇਖਦਿਆਂ ਜੈਕੀ ਦਾਦਾ ਗੱਡੀ 'ਚੋਂ ਉਤਰ ਕੇ ਖੁਦ ਹੀ ਟ੍ਰੈਫਿਕ ਕਲੀਅਰ ਕਰਾਉਣ ਲੱਗ ਪਏ ਤੇ ਜਦ ਤੱਕ ਜੈਕੀ ਦਾਦਾ ਦੇ ਫੈਨਸ ਉਹਨਾਂ ਨੂੰ ਪਹਿਚਾਣ ਪਾਉਂਦੇ, ਜਨਾਬ ਮਿੰਟੋ ਮਿੰਟੀ ਟ੍ਰੈਫਿਕ ਕਲੀਅਰ ਕਰਾਉਣ ਤੋਂ ਬਾਅਦ ਗੱਡੀ 'ਚ ਬਹਿ ਕੇ ਗਾਇਬ ਹੋ ਗਏ। ਪਰ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ ਤੇ ਫੈਨਸ ਉਹਨਾਂ ਦੇ ਇਸ ਕੰਮ ਦੀ ਵੀ ਖੂਬ ਸਰਾਹਨਾ ਕਰ ਰਹੇ ਹਨ। ਬਿਊਰੋ ਰਿਪੋਰਟ, ਦੀ ਐਨਆਰਆਈ ਟੀਵੀ।